गुड मॉर्निंग स्टूडेंट्स, अते बेटा अपना एलिजाबेथ डार्सी लव अफेयर कर रहे हैं। ये भी काफ़ी ज़्यादा इंपॉर्टेंट क्वेश्चन है नावल का। वैसे देखो जो तुम हूँ इन्ने सारे क्वेश्चन किए हैं, आप यही देखिए कि नावल के जो दो मेन करैक्टर ने एलिजाबेथ और डार्सी, जिन्हें भी इंसीडेंट्स ने इन दोनों के आले दुआले ही चलते हैं। तो इस क्वेश्चन के आप एलिजाबेथ और डार्सी के करैक्टर स्केच विचों ही लाइनस लैनिया ने गियाँ, बट यह भी उन्होंने थोड़ा जरा लिखण का मैनर होगा वो थोड़ा इस ढंग आप मोल्ड कर लेना है कि अपने इस क्वेश्चन का आंसर बन जाए। देखो क्वेश्चन की है, गिव अ ब्रीफ अकाउंट ऑफ द एलिजाबेथ डार्सी लव अफेयर, एक्सप्लेन इन ब्रीफ द रिलेशनशिप बिटवीन एलिजाबेथ एंड डार्सी। आप दोनों का रिलेशनशिप बारे लिखना है कि स्टार्टिंग एलिजाबेथ और डार्सी का किस तरह का रिलेशन से, फिर ग्रेजुअली किस तरह जोड़े उन्होंने फीलिंग्स ने एक दूजे प्रति जो उन्हों का एटीट्यूड है वो किस तरह चेंज होगा। ठीक है, किस तरह मतलब रीज़न की सके एलिजाबेथ पहला डार्सी नू हेट करती सी, रीज़न भी देवे कि कारण की सगा वो दिल के इन्नी ज़्यादा प्रेजुडस क्यों आई, उत्थे आप दसेंगे कि वह रीज़न सगा डार्सी ने जो रिमार्क दिता वॉल दे विच एलिजाबेथ नू ला के। उस तो बाद फिर आप डार्सी दी फीलिंग्स दसेंगे कि उन्होंने बैनेट फैमिली क्यों नहीं वधिया लगती सी, उसका रीज़न की सीगा। फिर उस तो बाद जिस तरह एलिजाबेथ डार्सी दे क्लोज़ आती है तो पहला जिहड़ी डार्सी दी फीलिंग्स ने गियाँ वो हौली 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 करके चेंज होनिया शुरू हो जाएं, उन्होंने लगता है कि नहीं एलिजाबेथ बहुत वैल मैनर्ड इंटेलीजेंट लड़की है। उस तो बाद फिर आप एलिजाबेथ बारे दसांगे कि उसके की रीज़न ने डार्सी वाल अट्रैक्ट होने, वो बहुत सारे रीज़न आ जाएंगे। मेजर रीज़न आएगा लाइडिया विकम इलोपमेंट, कि किस तरह जो डार्सी है वो बेनेट फैमिली की हेल्प करता है, लाइडिया और विकम नू घर वापस लैके आता है और फिर विकम नू फोर्स करता है लाइडिया नाल मैरिज करन दे लई और उन्होंने बेनेट फैमिली नू डिसग्रेस तो इनसल्ट तो बचा लैंदा है। तो मतलब इस तरह की जिहड़ियां गल्लां ने, एक होर रीज़न हैगा लैटर, डार्सी एलिजाबेथ नू एक लैटर पकड़ा जिस चो अपनी सारी जिहड़ियां मिसअंडरस्टैंडिंग्स ने एलिजाबेथ के दिल में सारिया क्लीयर कर लैंदा है, जिस नाल जिहड़ी एलिजाबेथ जिहड़ा बिहेवियर है वह डार्सी दे प्रति वह चेंज हो जाता है। और एलिजाबेथ की प्रेजुडस नू होर ज़्यादा डीप रूटड करन दा रीज़न एक विकम भी हुंदा है, क्योंकि वह एलिजाबेथ नू कुछ इस तरह दीयां गल्लां डार्सी दे अंगेंस्ट दसदा है जिस नाल एलिजाबेथ नू लगता है कि डार्सी बहुत बहुत बुरा पर्सन है। सो यही सारिया गल्लां ने आप जो बड़े एक तरीके दे नाल इस आंसर दे विच लिखनियां होणगियां। सुनो बेटा, द डार्सी एलिजाबेथ लव अफेयर इज एन इंटरस्टिंग स्टडी इन साइकोलॉजी एंड करैक्टर डेवलपमेंट। अगर आप डार्सी और एलिजाबेथ लव अफेयर लिखते हैं तो एक बड़ी इंटरस्टिंग जी स्टडी है कि आप दो परसन की साइकोलॉजी नू और करैक्टर डिवेलपमेंट नू स्टडी कर रहे हैं। ऑन एलिजाबेथ पार्ट इट वॉज़ अ केस ऑफ अ ग्रेजुअल चेंज ऑफ फीलिंग्स फ्रॉम डीप रूटेड प्रेजुडिस अगेंस्ट द मैन टू अ ट्रू अंडरस्टैंडिंग ऑफ हिज करैक्टर एंड अ स्टेडी अफेक्शन फॉर हिम। बिल्कुल ही मैं तुम्हें हूँ ही समझा के हटी हाँ कि अगर आप एलिजाबेथ वाले पार्ट तो देखते हैं एक ही है फीलिंग्स एक चेंज है, ग्रेजुअल मतलब बड़ी हौली हौली स्लोली चेंज हो रही है जी फीलिंग्स ने। पहला की सगा डीप रूटेड प्रेजुडिस सी डार्सी दे अंगेंस्ट, बट हौली हौली उन्हें उसके करैक्टर नू ट्रूली अंडरस्टैंड किया और फिर वो पति उन्हें अफेक्शन फील होने लगी, प्यार फील होने लगे। फॉर डार्सी इट वॉज अ ग्रेजुअल मेल्टिंग अवे ऑफ हिज प्राइड। डार्सी की मेजर प्रॉब्लम की सी, उसका प्राउड वो अंदर बहुत ज़्यादा हंकार से मान सगा वो भी हौली हौली मेल्ट होना शुरू हो गया। ईच ऑफ द लवर्स इनफ्लुएंस अदर, तो जो दोनों लवर्स ने डार्सी एंड एलिजाबेथ इन्होंने एक दूजे ने इनफ्लुएंस किया प्रभावित किया। The discovery that her impression of Darcy was absolutely wrong was a lesson to Elizabeth. हुण स्टार्टिंग दे विच एलिजाबेथ ने डार्सी नू बहुत गलत समझे आ, तो यह की सी फिर एलिजाबेथ नू जिहड़ी अपनी गलती उहदा अहसास हो गया। ऑन डार्सी एलिजाबेथ इनफ्लुएंस वॉज ईवन स्ट्रोंगर, और जो डार्सी के उपर
ਅਲਿਜ਼ਾਬੈਥ ਦਾ ਜੋ ਇਨਫਲੂਐਂਸ ਪਿਆ, ਜੋ ਪ੍ਰਭਾਵ ਪਿਆ, ਬਹੁਤ ਜ਼ਿਆਦਾ ਸਟਰੋਂਗ ਸੀਗਾ। ਬਿਫੋਰ ਹਿਜ਼ ਬਿਫੋਰ ਹਿਜ਼ ਇਨਕਾਊਂਟਰ ਵਿਦ ਅਲਿਜ਼ਾਬੈਥ, ਡਾਰਸੀ ਵਾਜ਼ ਪ੍ਰਾਊਡ ਐਂਡ ਕੰਸਿਸਟੈਂਟ, ਬਟ ਅਲਿਜ਼ਾਬੈਥ ਇਨਫਲੂਐਂਸ ਟੋਟ ਹਿਮ ਟੂ ਥਿੰਕ ਲੈਸ ਆਫ ਹਿਮਸੈਲਫ ਐਂਡ ਮੋਰ ਅਬਾਊਟ ਅਦਰਸ। ਅਲਿਜ਼ਾਬੈਥ ਨੂੰ ਮਿਲਣ ਤੋਂ ਪਹਿਲਾਂ ਡਾਰਸੀ ਬੜਾ ਪ੍ਰਾਊਡ ਹੀ ਸੀ, ਬੜਾ ਸੈਲਫਿਸ਼, ਆਪਣੇ ਆਪ ਦੇ ਵਿੱਚ ਰਹਿਣ ਵਾਲਾ ਪਰਸਨ ਸੀ। ਬਟ ਜਿਵੇਂ ਹੀ ਅਲਿਜ਼ਾਬੈਥ ਉਹਦੀ ਲਾਈਫ ਦੇ ਵਿੱਚ ਆਈ, ਤਾਂ ਡਾਰਸੀ ਨੇ ਇਸ ਗੱਲ ਨੂੰ ਰਿਲਾਈਜ਼ ਕੀਤਾ ਕਿ ਦੂਸਰਿਆਂ ਬਾਰੇ ਜ਼ਿਆਦਾ ਸੋਚਣਾ ਚਾਹੀਦਾ ਆਪਾਂ ਨੂੰ, ਆਪਣੇ ਬਾਰੇ ਘੱਟ। ਮੀਨਸ ਕਿ ਜੋ ਉਹਦੇ ਅੰਦਰ ਇੱਕ ਸੈਲਫਿਸ਼ਨੈਸ ਸੀਗੀ ਉਹ ਖਤਮ ਹੋਣੀ ਸਟਾਰਟ ਹੋ ਗਈ। ਅਲਿਜ਼ਾਬੈਥ ਐਂਡ ਡਾਰਸੀ ਮੈਟ ਫੋਰ ਦਾ ਫਸਟ ਟਾਈਮ ਐਟ ਦਾ ਵਾਲ ਹੈਲਡ ਐਟ ਮੈਰੀਟਨ। ਦੇਖੋ ਜਿਹੜਾ ਫਸਟ ਪੈਸੇ ਸੀ, ਆਪਾਂ ਬੜਾ ਜਰਨਲ ਜਿਹਾ ਲਿਖਿਆ ਦੋਨਾਂ ਬਾਰੇ, ਬਟ ਹੁਣ ਆਪਾਂ ਸਟਾਰਟਿੰਗ ਤੋਂ ਲਿਖਾਂਗੇ ਕਿ ਕਿੱਥੇ ਮਿਲੇ ਸੀ, ਕੀ ਹੋਇਆ। ਅਲਿਜ਼ਾਬੈਥ ਔਰ ਡਾਰਸੀ ਸਭ ਤੋਂ ਪਹਿਲਾਂ ਇੱਕ ਪਾਰਟੀ ਵਿੱਚ ਮੈਰੀਟਨ 'ਚ ਮਿਲੇ ਸੀ। ਡਾਰਸੀ ਹੈਪਨ ਟੂ ਰਿਮਾਰਕ ਐਟ ਦਾ ਵਾਲ ਦੈਟ ਅਲਿਜ਼ਾਬੈਥ ਵਾਜ਼ ਟੋਲਰੇਬਲ ਬਟ ਨੋਟ ਹੈਂਡਸਮ ਇਨਫ ਟੂ ਟੈਂਪਟ ਹਿਮ। ਸੋ ਉੱਥੇ ਕੀ ਹੁੰਦਾ, ਡਾਰਸੀ ਇੱਕ ਰਿਮਾਰਕ ਦੇ ਦਿੰਦਾ ਅਲਿਜ਼ਾਬੈਥ ਨੂੰ ਲੈ ਕੇ ਕਿ ਉਹ ਟੋਲਰੇਬਲ ਹੈ ਬਟ ਇੰਨੀ ਅਟਰੈਕਟਿਵ ਨਹੀਂ ਹੈਗੀ, ਇੰਨੀ ਬਿਊਟੀਫੁਲ ਨਹੀਂ ਹੈਗੀ ਕਿ ਮੈਨੂੰ ਟੈਂਪਟ ਕਰ ਸਕੇ, ਆਪਣੇ ਵੱਲ ਖਿੱਚ ਸਕੇ। ਅਲਿਜ਼ਾਬੈਥ ਥੋਟ ਦੈਟ ਡਾਰਸੀ ਵਾਜ਼ ਨੋ ਬੈਟਰ ਦੈਨ ਐਨ ਇਲ ਮੈਨਰਡ ਪਰਸਨ। ਤਾਂ ਅਲਿਜ਼ਾਬੈਥ ਦੇ ਦਿਲ 'ਚ ਉਹਦੇ ਲਈ ਕੀ ਇੱਕ ਇਮੇਜ ਬਣ ਗਈ ਕਿ ਇਹ ਇੱਕ ਬਹੁਤ ਇਲ ਮੈਨਰਡ ਪਰਸਨ ਹੈ। ਲੇਟਰ ਸ਼ੀ ਹੈਡ ਦਾ ਓਪਰਚੁਨਿਟੀ ਆਫ ਲਿਵਿੰਗ ਫੋਰ ਸਮ ਡੇ ਇਨ ਦਾ ਸੇਮ ਪਲੇਸ ਐਜ਼ ਡਾਰਸੀ। ਹਰ ਸਟੇ ਗੇਵ ਹਰ ਨੋ ਰੀਜ਼ਨ ਟੂ ਰਿਵਾਈਜ਼ ਹਰ ਓਪੀਨੀਅਨ ਅਬਾਊਟ ਡਾਰਸੀ। ਤਾਂ ਫਿਰ ਅਲਿਜ਼ਾਬੈਥ ਨੂੰ ਇੱਕ ਚਾਂਸ ਮਿਲਿਆ ਸੇਮ ਜਗ੍ਹਾ 'ਤੇ ਰਹਿਣ ਦਾ ਜਿੱਥੇ ਡਾਰਸੀ ਰਹਿ ਰਿਹਾ ਸੀ, ਬਟ ਉੱਥੇ ਉਹਨੂੰ ਕੋਈ ਇਸ ਤਰ੍ਹਾਂ ਦਾ ਰੀਜ਼ਨ ਨਹੀਂ ਮਿਲਿਆ ਕਿ ਡਾਰਸੀ ਦੇ ਅੰਗੇਸਟ ਜੋ ਉਹਦਾ ਓਪੀਨੀਅਨ ਹੈ ਉਹ ਥੋੜ੍ਹਾ ਚੇਂਜ ਹੋ ਸਕੇ। ਦੇਰ ਆਫਟਰ ਅਲਿਜ਼ਾਬੈਥ ਫੈਲਟ ਅਟਰੈਕਟ ਬਾਈ ਐਨ ਆਰਮੀ ਆਫਿਸਰ ਮਿਸਟਰ ਵਿਕਮ। ਹੀ ਆਲਸੋ ਵਿਕੇਮ ਇੰਟੀਮੇਟ ਵਿਦ ਅਲਿਜ਼ਾਬੈਥ। ਹੀ ਟੋਲ ਅਲਿਜ਼ਾਬੈਥ ਆ ਬੇਸਲੈਸ ਸਟੋਰੀ ਆਫ ਹਿਸ ਲਿਵ ਹੈਵਿੰਗ ਬੀਨ ਇਲਟੇਟਡ ਬਾਈ ਡਾਰਸੀ। ਤਾਂ ਉਸ ਤੋਂ ਬਾਅਦ ਅਲਿਜ਼ਾਬੈਥ ਨੂੰ ਇੱਕ ਪਰਸਨ ਮਿਲਦਾ, ਆਰਮੀ ਆਫਿਸਰ ਮਿਲਦਾ ਮਿਸਟਰ ਵਿਕਮ, ਜਿਹੜਾ ਕਿ ਉਹਦੇ ਬੜਾ ਕਲੋਜ਼ ਹੋ ਜਾਂਦਾ, ਔਰ ਫਿਰ ਉਹ ਇੱਕ ਬੜੀ ਝੂਠੀ ਬੇਸਲੈਸ ਸਟੋਰੀ ਅਲਿਜ਼ਾਬੈਥ ਨੂੰ ਸੁਣਾਉਂਦਾ ਜਿਸ 'ਚ ਉਹ ਡਾਰਸੀ ਦੇ ਅਗੇਂਸਟ ਬੋਲ ਰਿਹਾ। ਦ ਵਿਲ ਅੰਡਰ ਦ ਵਿਲ ਲੈਫਟ ਬਾਈ ਡਾਰਸੀਜ਼ ਫਾਦਰ ਵਿਕਮ ਵਾਜ਼ ਇੰਟਾਈਟਲਡ ਟੂ ਆ ਲਿਵਿੰਗ ਜਿਸ 'ਚ ਉਹ ਦੱਸਦਾ ਕਿ ਡਾਰਸੀ ਦੇ ਫਾਦਰ ਨੇ ਇੱਕ ਵਸੀਅਤ ਛੱਡੀ ਸੀ ਜਿਸ 'ਚ ਵਿਕਮ ਦੇ ਲਈ ਉਹਨੇ ਕੀ ਇੱਕ ਲਿਵਿੰਗ ਇੰਟਾਈਟਲ ਕੀਤੀ ਸੀ। ਮੀਨਸ ਕਿ ਇੱਕ ਪਰਮਾਨੈਂਟ, ਜਿਹਨੂੰ ਕਹਿ ਲਈਏ ਇੱਕ ਇਨਕਮ ਵਿਲ ਦੇ ਵਿੱਚ ਲਿਖੀ ਹੋਈ ਸੀ ਵਿਕਮ ਦੇ ਲਈ। ਵਿਕਮ ਟੋਲਡ ਅਲਿਜ਼ਾਬੈਥ ਦੈਟ ਹੀ ਹੈਡ ਬੀਨ ਡਿਨਾਈਡ ਦਿਸ ਬਾਏ ਡਾਰਸੀ। ਬਟ ਅਲਿਜ਼ਾਬੈਥ ਨੂੰ ਦੱਸਿਆ ਗਿਆ ਕਿ ਮਿਸਟਰ ਡਾਰਸੀ ਨੇ ਇਹ ਜੋ ਰਾਈਟ ਸੀ ਵਿਕਮ ਦਾ ਉਹਦੇ ਤੋਂ ਖੋ ਲਿਆ। ਨੈਚੁਰਲੀ ਅਲਿਜ਼ਾਬੈਥ ਪ੍ਰੈਜੁਡਿਸ ਅਗੇਂਸਟ ਡਾਰਸੀ ਡੀਪਨਡ। ਸੋ ਇਸ ਨਾਲ ਕੀ ਹੋਣਾ ਸੀ, ਅਲਿਜ਼ਾਬੈਥ ਦੇ ਦਿਲ ਦੇ ਵਿੱਚ ਜੋ ਡਾਰਸੀ ਪ੍ਰਤੀ ਪ੍ਰੈਜੁਡਿਸ ਸੀ ਉਹ ਹੋਰ ਜ਼ਿਆਦਾ ਡੀਪ ਹੋ ਗਈ, ਹੋਰ ਜ਼ਿਆਦਾ ਸਟਰੋਂਗ ਹੋ ਗਈ। ਦੇਖੋ ਨੈਚੁਰਲ ਦੀ ਗੱਲ ਹੈ, ਜਦੋਂ ਆਪਾਂ ਕਿਸੇ ਪਰਸਨ ਦੇ ਬਾਰੇ ਕੁਛ ਨੈਗੇਟਿਵ ਸੋਚਦੇ ਹੁੰਦੇ ਹਾਂ ਔਰ ਉੱਪਰ ਦੀ ਕੋਈ ਹੋਰ ਪਰਸਨ ਆ ਕੇ ਆਪਾਂ ਨੂੰ ਉਹਦੇ ਹੋਰ ਨੈਗੇਟਿਵ ਇਫੈਕਟਸ ਦੱਸ ਦਿੰਦਾ, ਕੁਛ ਉਹਦੀਆਂ ਨੈਗੇਟਿਵ ਸਾਈਡਸ ਹੋਰ ਆਪਣੇ ਨਾਲ ਸ਼ੇਅਰ ਕਰਦਾ, ਤਾਂ ਓਬਵੀਅਸਲੀ ਜੋ ਆਪਣੇ ਉਸ ਪਤੀ ਦੇ ਉਸ ਪਰਸਨ ਦੇ ਪ੍ਰਤੀ ਜੋ ਆਪਣਾ ਨਜ਼ਰੀਆ, ਜੋ ਆਪਣਾ ਐਟੀਟਿਊਡ ਹੈ, ਹੋਰ ਜ਼ਿਆਦਾ ਨੈਗੇਟਿਵ ਹੋ ਜਾਂਦਾ। ਇਹੀ ਹੋਇਆ ਸੀ ਅਲਿਜ਼ਾਬੈਥ ਦੇ ਨਾਲ। ਸ਼ੀ ਨੈਕਸਟ ਮੈਟ ਡਾਰਸੀ ਐਟ ਵਾਲ ਹੈਲਡ ਐਟ ਨੀਦਰਫੀਲਡ। ਫਿਰ ਉਸ ਤੋਂ ਬਾਅਦ ਫਿਰ ਇੱਕ ਹੋਰ ਪਾਰਟੀ 'ਚ ਮਿਲਦੇ ਆ ਦੋਵੇਂ। ਸ਼ੀ ਡਾਂਸ ਹਰ ਫੋਰਥ ਡਾਂਸ ਵਿਦ ਡਾਰਸੀ, ਜਿਹੜਾ ਉਹਦਾ ਫੋਰਥ ਡਾਂਸ ਹੁੰਦਾ ਪਾਰਟੀ ਵਿੱਚ ਉਹ ਡਾਰਸੀ ਨਾਲ ਕਰਦੀ ਹੈ। ਡਿਊਰਿੰਗ ਦਾ ਡਾਂਸ ਅਲਿਜ਼ਾਬੈਥ ਵਾਜ਼ ਨੋਟ ਐਟ ਆਲ ਪੋਲਾਈਟ। ਸ਼ੀ ਮੇਡ ਆ ਰੈਫਰੈਂਸ ਟੂ ਹਿਜ਼ ਅਨਫੇਅਰ ਟ੍ਰੀਟਮੈਂਟ ਆਫ ਵਿਕਮ। ਤਾਂ ਉੱਥੇ ਅਲਿਜ਼ਾਬੈਥ ਉਹਦੇ ਪ੍ਰਤੀ ਕੋਈ ਪੋਲਾਈਟ ਨਹੀਂ ਹੁੰਦੀ, ਉਹਨਾਂ ਨਾਲ ਕੋਈ ਚੰਗੀ ਤਰ੍ਹਾਂ ਉਹ ਗੱਲ ਨਹੀਂ ਕਰ ਰਹੀ, ਤਾਂ ਉੱਥੇ ਉਹ ਥੋੜ੍ਹਾ ਜਿਹਾ ਰੈਫਰੈਂਸ ਦੇ ਦਿੰਦੀ ਹੈ ਕਿ ਕਿਸ ਤਰ੍ਹਾਂ ਡਾਰਸੀ ਨੇ ਵਿਕਮ ਨਾਲ ਬਹੁਤ ਗਲਤ ਕੀਤਾ। ਐਟ ਦਾ ਐਂਡ ਆਫ ਦਾ ਡਾਂਸ ਸ਼ੀ ਲਰਨ ਫਰੋਮ ਮਿਸ ਬਿੰਗਲੇ ਐਂਡ ਹਰ ਓਨ ਸਿਸਟਰ ਜੇਨ ਦੈਟ ਦ ਸਟੋਰੀ ਆਫ ਡਾਰਸੀਜ਼ ਇਲ ਟ੍ਰੀਟਮੈਂਟ ਆਫ ਵਿਕਮ ਵਾਜ਼ ਵੇਸਲੈਸ। ਉਸ ਪਾਰਟੀ ਦੇ ਐਂਡ 'ਤੇ ਉਸ ਡਾਂਸ ਦੇ ਖਤਮ ਹੋਣ 'ਤੇ ਅਲਿਜ਼ਾਬੈਥ ਨੂੰ ਇਹ ਪਤਾ ਲੱਗਦਾ ਹੈ ਮਿਸ ਬਿੰਗਲੇ ਔਰ ਉਹਦੀ ਆਪਣੀ ਸਿਸਟਰ ਜੇਨ ਤੋਂ ਕਿ ਜੋ ਵਿਕਮ ਨੇ ਕਹਾਣੀ ਦੱਸੀ ਉਹ ਬੜੀ ਝੂਠੀ ਹੈ, ਬੇਸਲੈਸ ਹੈ। ਅਲਿਜ਼ਾਬੈਥ ਵਾਜ਼ ਨੋਟ ਪ੍ਰਪੇਅਰ ਟੂ ਅਕਸੈਪਟ ਦੀਜ਼ ਰਿਪੋਰਟਸ ਐਂਡ ਹਰ ਪ੍ਰੈਜੁਡਿਸ ਅਗੇਂਸਟ ਡਾਰਸੀ ਡਿਡਨਟ ਡਿਕਰੀਜ਼। ਬਟ ਅਲਿਜ਼ਾਬੈਥ ਇੰਨੀ ਜ਼ਿਆਦਾ ਨਫ਼ਰਤ ਕਰਦੀ ਹੁੰਦੀ ਹੈ ਉਸ ਟਾਈਮ 'ਤੇ ਡਾਰਸੀ ਨੂੰ ਕਿ ਉਹ ਕੁਛ ਵੀ ਇਸ ਤਰ੍ਹਾਂ ਦਾ ਸੁਣਨ ਲਈ ਤਿਆਰ ਨਹੀਂ, ਜਿਸ ਤੋਂ ਇਹ ਲੱਗੇ ਕਿ ਡਾਰਸੀ ਅੱਛਾ ਪਰਸਨ ਹੈ।
ਦਿਸ ਪ੍ਰੈਜੁਡਸ ਚੇਂਜ ਇੰਟੂ ਆ ਸਟਰੋਂਗ ਡਿਸਲਾਈਕ, ਹੌਲੀ ਹੌਲੀ ਜਿਹੜੀ ਇਹ ਪ੍ਰੈਜੁਡਸ ਹੈ ਉਹ ਸਟਰੋਂਗ ਡਿਸਲਾਈਕ ਦੇ ਵਿੱਚ ਚੇਂਜ ਹੋ ਜਾਂਦੀ ਹੈ। ਕੋਲੋਨਲ ਫ੍ਰਿਟਸ ਵਿਲੀਅਮ ਡਾਰਸੀਜ਼ ਕਜ਼ਨ ਟੋਲਡ ਹਰ ਹਾਓ ਡਾਰਸੀ ਹੈਡ ਰੀਸੈਂਟਲੀ ਸੇਵ ਅ ਡੀਅਰ ਫਰੈਂਡ ਫਰੋਮ ਆ ਰੋਂਗ ਮੈਚ। ਤਾਂ ਇੱਕ ਦੇਖੋ ਰੀਜ਼ਨ ਹੋਰ ਵੀ ਬਣਦਾ ਹੈ ਜਿਸ ਕਰਕੇ ਐਲਿਜ਼ਾਬੈਥ ਹੋਰ ਜ਼ਿਆਦਾ ਨਫ਼ਰਤ ਕਰਨੀ ਸਟਾਰਟ ਕਰ ਦਿੰਦੀ ਹੈ ਡਾਰਸੀ ਨੂੰ। ਉਹ ਰੀਜ਼ਨ ਹੁੰਦਾ ਡਾਰਸੀ ਡਾਰਸੀ ਦਾ ਕਜ਼ਨ ਜੋ ਐਲਿਜ਼ਾਬੈਥ ਨੂੰ ਇਹ ਗੱਲ ਦੱਸਦਾ ਹੈ ਕਿ ਡਾਰਸੀ ਨੇ ਆਪਣੇ ਇੱਕ ਫਰੈਂਡ ਨੂੰ ਇੱਕ ਰੋਂਗ ਮੈਚ ਤੋਂ ਬਚਾਇਆ ਹੈਗਾ। ਐਲਿਜ਼ਾਬੈਥ ਐਟ ਵੰਸ ਗੈਸ ਦੈਟ ਡਾਰਸੀ ਵਾਜ ਅ ਮੈਨ ਟੂ ਰਿਊਨ ਦਾ ਹੈਪੀਨੈਸ ਆਫ ਹਰ ਸਿਸਟਰ। ਦੇਖੋ ਇੱਥੇ ਕਾਰਨ ਬਣਦਾ ਹੈ ਕਿਉਂਕਿ ਪਹਿਲਾਂ ਮਿਸਟਰ ਬਿੰਗਲੀ ਜੇਨ ਦੇ ਕਲੋਜ਼ ਹੁੰਦਾ ਹੈ, ਬਟ ਸਡਨਲੀ ਜੋ ਮਿਸਟਰ ਬਿੰਗਲੇ ਹੈ ਉਹ ਜੇਨ ਨੂੰ ਛੱਡ ਕੇ ਲੰਡਨ ਚਲਾ ਜਾਂਦਾ ਹੈ। ਠੀਕ ਹੈ, ਕਿਉਂਕਿ ਡਾਰਸੀ ਉਹਨੂੰ ਵਾਰ ਵਾਰ ਕਹਿ ਰਿਹਾ ਹੁੰਦਾ ਕਿ ਜੋ ਜੇਨ ਹੈ ਉਹਦੇ ਲਈ ਇੱਕ ਸੂਟੇਬਲ ਮੈਚ ਨਹੀਂ ਹੈਗੀ। ਤਾਂ ਇਹ ਗੱਲ ਜਦੋਂ ਐਲਿਜ਼ਾਬੈਥ ਨੂੰ ਪਤਾ ਲੱਗਦੀ ਹੈ ਕਿ ਡਾਰਸੀ ਨੇ ਇੱਕ ਫਰੈਂਡ ਨੂੰ ਇਸ ਤਰ੍ਹਾਂ ਫੋਰਸ ਕੀਤਾ ਹੈ, ਤਾਂ ਉਹ ਗੈਸ ਕਰ ਜਾਂਦੀ ਹੈ ਕਿ ਇੱਥੇ ਜਿਸ ਰੋਂਗ ਮੈਚ ਦੀ ਗੱਲ ਫਿਟਸ ਵਿਲੀਅਮ ਕਰ ਰਿਹਾ ਸੀ ਉਹ ਹੋਰ ਕੋਈ ਨਹੀਂ, ਉਹ ਜੇਨ ਔਰ ਮਿਸਟਰ ਬਿੰਗਲੇ ਹੀ ਸੀ। ਤਾਂ ਉਹਨੂੰ ਪਤਾ ਲੱਗਦਾ ਕਿ ਜੋ ਮਿਸਟਰ ਡਾਰਸੀ ਹੈ ਉਹਦੀ ਸਿਸਟਰ ਦੀ ਹੈਪੀਨੈਸ ਨੂੰ, ਉਸਦੀ ਖੁਸ਼ੀ ਨੂੰ ਖਤਮ ਕਰਨ ਵਾਲਾ ਪਰਸਨ ਹੈ, ਉਸਦੀ ਸਿਸਟਰ ਨੂੰ ਦੁਖੀ ਕਰਨ ਵਾਲਾ ਪਰਸਨ ਹੈ। ਇਟ ਵਾਜ਼ ਐਟ ਦਿਸ ਵੈਰੀ ਮੂਮੈਂਟ ਦੈਟ ਡਾਰਸੀ ਮੇਡ ਹਿਸ ਪ੍ਰਪੋਜ਼ਲ ਆਫ ਮੈਰਿਜ ਟੂ ਐਲਿਜ਼ਾਬੈਥ। ਔਰ ਇਸ ਤਰ੍ਹਾਂ ਦੀਆਂ ਫੀਲਿੰਗਸ ਹੁੰਦੀਆਂ ਨੇ ਜਦੋਂ ਐਲਿਜ਼ਾਬੈਥ ਦੇ ਮਾਇੰਡ ਦੇ ਵਿੱਚ ਇੰਨਾ ਜ਼ਿਆਦਾ ਮਤਲਬ ਨੈਗੇਟਿਵ ਸੋਚ ਰਹੀ ਹੈ, ਤਾਂ ਉਸ ਟਾਈਮ 'ਤੇ ਗਲਤ ਟਾਈਮ ਦੇ ਉੱਪਰ ਡਾਰਸੀ ਐਲਿਜ਼ਾਬੈਥ ਨੂੰ ਪ੍ਰਪੋਜ਼ ਕਰ ਦਿੰਦਾ ਮੈਰਿਜ ਦੇ ਲਈ। ਡਾਰਸੀ ਹੈਡ ਨੋਟ ਦਾ ਸਲਾਈਟੈਸਟ ਆਈਡੀਆ ਆਫ ਐਲਿਜ਼ਾਬੈਥ ਡਿਸਲਾਈਕਿੰਗ ਡਿਸਲਾਈਕ ਫੋਰ ਹਿਮ। ਕਿਉਂ? ਕਿਉਂਕਿ ਉਸ ਟਾਈਮ 'ਤੇ ਡਾਰਸੀ ਨੂੰ ਨਹੀਂ ਪਤਾ ਹੁੰਦਾ ਕਿ ਐਲਿਜ਼ਾਬੈਥ ਨੂੰ ਇੰਨਾ ਜ਼ਿਆਦਾ ਡਿਸਲਾਈਕ ਕਰਦੀ ਹੈ। ਹੀ ਮੇਡ ਦਾ ਪ੍ਰਪੋਜ਼ਲ ਵਿਦ ਸਰਟਨੀ ਆਫ ਬੀਂਗ ਐਕਸੈਪਟਡ। ਤਾਂ ਬਟ ਡਾਰਸੀ ਐਕਸਪੈਕਟ ਕਰ ਰਿਹਾ ਹੁੰਦਾ ਕਿ ਐਲਿਜ਼ਾਬੈਥ ਉਹਦੇ ਪ੍ਰਪੋਜ਼ਲ ਨੂੰ ਜ਼ਰੂਰ ਐਕਸੈਪਟ ਕਰੂਗੀ। ਐਲਿਜ਼ਾਬੈਥ ਰਿਜੈਕਟਡ ਹਿਜ਼ ਪ੍ਰਪੋਜ਼ਲ, ਸ਼ੀ ਅਕਿਊਜ਼ ਹਿਮ ਆਫ ਮੀਨੈਸ ਐਂਡ ਇਨਜਸਟਿਸ ਟੂਵਰਡਸ ਵਿਕਮ। ਐਲਿਜ਼ਾਬੈਥ ਦੇਖੋ ਰਿਜੈਕਟ ਤਾਂ ਕਰਦੀ ਵੀ ਕਰਦੀ ਹੈ, ਨਾਲ ਇੱਥੇ ਉਹਨੂੰ ਇਸ ਗੱਲ ਲਈ ਬਲੇਮ ਵੀ ਕਰਦੀ ਹੈ ਕਿ ਕਿਵੇਂ ਮਿਸਟਰ ਡਾਰਸੀ ਨੇ ਵਿਕਮ ਨਾਲ ਬਹੁਤ ਗਲਤ ਕੀਤਾ, ਬਹੁਤ ਉਹਦੇ ਅੰਦਰ ਮੀਨਨੈਸ ਹੈ, ਇਨਜਸਟਿਸ ਸ਼ੋ ਕੀਤਾ। ਦਿਸ ਰਿਜੈਕਸ਼ਨ ਆਫ ਡਾਰਸੀ ਸੂਟ ਮਾਰਕਸ ਦਾ ਕਲਾਈਮੈਕਸ ਆਫ ਹੇਟਰ ਇਨ ਡਾਰਸੀ ਐਲਿਜ਼ਾਬੈਥ ਰਿਲੇਸ਼ਨਸ਼ਿਪ। ਦੇਅਰਫੋਰ ਦੇਅਰ ਵਾਜ਼ ਅ ਗ੍ਰੈਜੂਅਲ ਰਿਲੈਕਸੇਸ਼ਨ ਆਫ ਦਾ ਫੀਲਿੰਗਸ ਇਨ ਡਾਰਸੀਜ਼ ਫੇਵਰ। ਜਿਹੜਾ ਇੱਥੇ ਜੋ ਇਹ ਰਿਜੈਕਸ਼ਨ ਹੈ, ਜਦੋਂ ਐਲਿਜ਼ਾਬੈਥ ਡਾਰਸੀ ਦੇ ਮੈਰਿਜ ਪ੍ਰਪੋਜ਼ਲ ਨੂੰ ਮਨ੍ਹਾ ਕਰ ਦਿੰਦੀ ਹੈ, ਰਿਫਿਊਜ਼ ਕਰ ਦਿੰਦੀ ਹੈ, ਰਿਜੈਕਟ ਕਰ ਦਿੰਦੀ ਹੈ, ਤਾਂ ਇੱਥੇ ਫਿਰ ਇੱਕ ਕਲਾਈਮੈਕਸ ਬਣਦਾ ਜਿਸ ਦੇ ਕਾਰਨ ਡਾਰਸੀ ਔਰ ਐਲਿਜ਼ਾਬੈਥ ਦਾ ਜਿਹੜਾ ਰਿਲੇਸ਼ਨਸ਼ਿਪ ਹੈ ਉਹ 'ਚ ਚੇਂਜ ਆਉਂਦਾ। ਲਵ ਵਾਜ਼ ਕਾਈਂਡਲ ਇਨ ਐਲਿਜ਼ਾਬੈਥ ਹਾਰਟ, ਅ ਟਰਨ ਇਨ ਐਲਿਜ਼ਾਬੈਥ ਫੀਲਿੰਗ ਟੂਅਰਡ ਡਾਰਸੀ ਵਿਗੇਨ ਟੂ ਔਨ ਦਾ ਵੈਰੀ ਨੈਕਸਟ ਡੇ ਆਫਟਰ ਰੀਡਿੰਗ ਦਾ ਲੈਟਰ ਇਨ ਵਿੱਚ ਡਾਰਸੀ ਕਲੀਅਰਡ ਹਿਮਸੈਲਫ ਫਰੋਮ ਦਾ ਟੂ ਚਾਰਜਸ ਲੈਬਲਡ ਅਗੇਂਸਟ ਹਿਮਸੈਲਫ। ਦਿਸ ਲੈਟਰ ਓਪਨ ਦਾ ਆਈਜ਼ ਆਫ ਐਲਿਜ਼ਾਬੈਥ ਫੋਰ ਦਾ ਫਸਟ ਟਾਈਮ ਟੂ ਦਾ ਰਿਐਲਿਟੀ ਅਬਾਊਟ ਡਾਰਸੀ। ਤਾਂ ਐਲਿਜ਼ਾਬੈਥ ਦੇ ਦਿਲ ਦੇ ਵਿੱਚ ਜਿਹੜਾ ਪਿਆਰ ਹੈ ਕਿਸ ਤਰ੍ਹਾਂ ਜਗਾਇਆ ਜਾਂਦਾ ਹੈ, ਕਿਉਂਕਿ ਜਦੋਂ ਐਲਿਜ਼ਾਬੈਥ ਬਲੇਮ ਕਰਦੀ ਹੈ ਡਾਰਸੀ ਨੂੰ ਤਾਂ ਡਾਰਸੀ ਨੂੰ ਬੜਾ ਸ਼ੌਕ ਲੱਗਦਾ ਹੈ, ਤਾਂ ਉਹ ਚਾਹੁੰਦਾ ਕਿ ਕਿਉਂ ਨਾ ਇਹਨਾਂ ਸਾਰੀਆਂ ਗੱਲਾਂ ਨੂੰ ਕਲੀਅਰ ਕੀਤਾ ਜਾਏ। ਤਾਂ ਇੱਕ ਲੈਟਰ ਲੈਂਦਾ, ਲੈਟਰ ਦੇ ਵਿੱਚ ਆਪਣੇ ਵੱਲੋਂ ਸਾਰਾ ਕੁਝ ਲਿਖ ਦਿੰਦਾ ਕਿ ਜੋ ਵੀ ਉਹਨੂੰ ਵਿਕਮ ਨੇ ਦੱਸਿਆ ਉਹ ਸਭ ਕੁਝ ਵੇਸਲੈਸ ਹੈ, ਜਿਹਦੇ ਉੱਪਰ ਦੋ ਬਲੇਮ ਲਗਾਏ ਗਏ ਨੇ, ਦੋ ਚਾਰਜਸ ਲਗਾਏ ਗਏ ਨੇ, ਉਹਨਾਂ ਨੂੰ ਕਲੀਅਰ ਕਰ ਦਿੰਦਾ। ਦੇਅਰ ਆਫਟਰ ਐਲਿਜ਼ਾਬੈਥ ਮੈਟ ਡਾਰਸੀ ਐਟ ਪੈਂਬਰਲੇ। There she observed his markedly civil behavior to herself and her uncle and aunt. She was touched by his politeness. She could not help feeling delighted when he requested Elizabeth to be friendly with his sister. ਤਾਂ ਉਸ ਤੋਂ ਬਾਅਦ ਐਲਿਜ਼ਾਬੈਥ ਜਦੋਂ ਡਾਰਸੀ ਨੂੰ ਫਿਰ ਮਿਲਦੀ ਹੈ ਪੈਂਬਰਲੀ ਦੇ ਵਿੱਚ, ਤਾਂ ਉੱਥੇ ਉਹ ਦੇਖਦੀ ਹੈ ਕਿ ਜਿਹੜਾ ਡਾਰਸੀ ਦਾ ਬਿਹੇਵੀਅਰ ਟੋਟਲੀ ਚੇਂਜਡ ਹੈ ਉਹਦੇ ਪ੍ਰਤੀ, ਉਹਦੇ ਅੰਕਲ ਔਰ ਆਂਟ ਦੇ ਨੂੰ ਲੈ ਕੇ।
ਸੋ ਇਸ ਤਰ੍ਹਾਂ ਜਿਹੜੀ ਉਹਦੀ ਪੋਲਾਈਟਨੈਸ ਉਹਨੂੰ ਟੱਚ ਕਰ ਜਾਂਦੀ ਹੈ, ਉਹਨੂੰ ਅੱਛੀ ਲੱਗਦੀ ਹੈ। ਔਰ ਇੱਕ ਗੱਲ ਹੋਰ ਉਹਨੂੰ ਕੀ ਵਧੀਆ ਲੱਗਦੀ ਹੈ, ਜਦੋਂ ਡਾਰਸੀ ਅਲੀਜ਼ਾਬੈਥ ਨੂੰ ਰਿਕੁਐਸਟ ਕਰਦਾ ਹੈ ਕਿ ਉਹਦੀ ਸਿਸਟਰ ਦੇ ਪ੍ਰਤੀ ਫਰੈਂਡਲੀ ਰਹੇ, ਵੈਨ ਅਲੀਜ਼ਾਬੈਥ ਰਿਟਰਨ ਟੂ ਲੌਂਗਵਨ ਹਰ ਮਾਇੰਡ ਵਾਜ਼ ਫੁੱਲ ਆਫ ਡਾਰਸੀ। ਜਦੋਂ ਉਹ ਆਪਣੇ ਘਰ ਵਾਪਸ ਆਉਂਦੀ ਹੈ ਤਾਂ ਉਸ ਟਾਈਮ 'ਤੇ ਜਿਹੜਾ ਉਹਦਾ ਮਾਇੰਡ ਹੈ ਉਹ ਡਾਰਸੀ ਬਾਰੇ ਸੋਚ ਰਿਹਾ ਹੁੰਦਾ। ਸ਼ੀ ਵਾਜ਼ ਆਲਮੋਸਟ ਰੈਡੀ ਟੂ ਰੀਓਪਨ ਟੂ ਹਿਜ਼ ਕਾਲ ਫੋਰ ਲਵ, ਉਹ ਰੈਡੀ ਹੋ ਜਾਂਦੀ ਹੈ ਕਿ ਅਗਰ ਉਹਨੂੰ ਦੁਬਾਰਾ ਪ੍ਰਪੋਜ਼ ਕਰੇਗਾ ਤਾਂ ਉਹ ਯੈਸ ਬੋਲੇਗੀ। ਦਿਸ ਰਿਸਪੋਂਸ ਗ੍ਰਿਊ ਵਾਰਮਰ ਵੈਨ ਹਰ ਆਨ ਟੋਲਡ ਹਰ ਦੈਟ ਡਾਰਸੀ ਹੈਡ ਡਨ ਅ ਲੋਟ ਟੂ ਗੈਟ ਅ ਲਾਈਡੀ ਹੈ ਬਿਕਮ ਫੇਅਰ ਔਨ ਦਾ ਰਾਈਟ ਟਰੈਕ। ਦੇਖੋ ਜਿਹੜਾ ਇਹਦਾ ਰਿਸਪੋਂਸ ਹੈ, ਹੋਰ ਜ਼ਿਆਦਾ ਵਾਰਮਰ ਹੋ ਜਾਂਦਾ, ਹੋਰ ਜ਼ਿਆਦਾ ਅੱਛਾ ਹੋ ਜਾਂਦਾ ਜਦੋਂ ਉਸਦੀ ਆਂਟ ਉਹਨੂੰ ਇਹ ਦੱਸਦੀ ਹੈ ਕਿ ਲਾਈਡੀ ਔਰ ਵਿਕਮ ਦੇ ਜਿਹੜਾ ਅਫੇਅਰ ਹੈ ਇਹਨੂੰ ਸਹੀ ਟਰੈਕ 'ਤੇ ਲੈ ਕੇ ਆਉਣ ਵਾਲਾ ਹੋਰ ਕੋਈ ਨਹੀਂ, ਡਾਰਸੀ ਹੀ ਸੀ। ਅਲੀਜ਼ਾਬੈਥ ਵਾਜ਼ ਵੈਰੀ ਥੈਂਕਫੁਲ ਟੂ ਹਾਰਟ ਦਿਸ ਟੂ ਹੀਅਰ ਦਿਸ। ਤਾਂ ਅਲੀਜ਼ਾਬੈਥ ਇਹ ਸਾਰੀਆਂ ਗੱਲਾਂ ਸੁਣ ਕੇ ਬੜਾ ਥੈਂਕਫੁਲ ਫੀਲ ਕਰਦੀ ਹੈ ਡਾਰਸੀ ਨੂੰ ਲੈ ਕੇ। ਸ਼ੀ ਰਿਲਾਈਜ਼ ਦੈਟ ਡਾਰਸੀ ਹੈਡ ਡਨ ਆਲ ਇਜ ਮੇਅਰਲੀ ਟੂ ਫੋਰ ਹਰ ਸੇਕ, ਸ਼ੀ ਵਾਂਟਡ ਹੀਮ ਟੂ ਪ੍ਰਪੋਜ਼ ਟੂ ਹਰ ਅਗੇਨ। ਫਿਰ ਉਹ ਸੋਚਣਾ ਸ਼ੁਰੂ ਕਰ ਦਿੰਦੀ ਹੈ ਕਿ ਸਾਰਾ ਕੁਛ ਡਾਰਸੀ ਨੇ ਉਸ ਕਰਕੇ ਹੀ ਕੀਤਾ। ਸੋ ਉਹ ਵੇਟ ਕਰਦੀ ਹੈ ਕਿ ਕਦੋਂ ਉਹਨੂੰ ਦੁਬਾਰਾ ਪ੍ਰਪੋਜ਼ ਕਰੇ। ਦੇਅਰ ਆਫਟਰ ਅਲੀਜ਼ਾਬੈਥ ਈਵਨ ਰਿਜੈਂਟਡ ਦਾ ਐਫਰਟ ਆਫ ਲੇਡੀ ਕੈਥਰੀਨ ਟੂ ਪ੍ਰੀਵੈਂਟ ਦਾ ਪੋਸੀਬਿਲਿਟੀ ਆਫ ਆਰ ਬਿਕਮਿੰਗ ਅੰਗੇਜ ਟੂ ਡਾਰਸੀ। ਤਾਂ ਉਸ ਤੋਂ ਬਾਅਦ ਈਵਨ ਜੋ ਅਲੀਜ਼ਾਬੈਥ ਹੈ, ਜਿਹੜੀ ਲੇਡੀ ਕੈਥਰੀਨ ਹੈ, ਉਹ ਐਫਰਟ ਕਰ ਰਹੀ ਹੈ ਲੇਡੀ ਕੈਥਰੀਨ ਦੀ ਵਰਕ ਕਿ ਉਸਦੀ ਬੇਟੀ ਦੀ ਅੰਗੇਜਮੈਂਟ ਡਾਰਸੀ ਨਾਲ ਹੋ ਜਾਵੇ, ਤਾਂ ਇਸ ਗੱਲ ਦੇ ਪ੍ਰਤੀ ਵੀ ਅਲੀਜ਼ਾਬੈਥ ਰਿਜੈਂਟ ਫੀਲ ਕਰਦੀ ਹੈ। ਵੈਨ ਡਾਰਸੀ ਕੇਮ ਟੂ ਲੌਂਗਵਨ ਅਲੀਜ਼ਾਬੈਥ ਐਕਸਪ੍ਰੈਸਡ ਹਰ ਗ੍ਰੈਟੀਟਿਊਡ ਟੂ ਹਿਮ। ਜਦੋਂ ਉਹਨੂੰ ਦੁਬਾਰਾ ਲੌਂਗਵਨ 'ਚ ਮਿਲਦੀ ਹੈ ਤਾਂ ਉਹਨੂੰ ਉਹਦੇ ਪ੍ਰਤੀ ਆਪਣਾ ਗ੍ਰੈਟੀਟਿਊਡ ਆਪਣਾ ਥੈਂਕਸ ਸ਼ੋ ਕਰਦੀ ਹੈ ਉਹਨੂੰ। ਸ਼ੀ ਆਲਸੋ ਗੇਵ ਡਾਰਸੀ ਟੂ ਅੰਡਰਸਟੈਂਡ ਦੈਟ ਹਰ ਫੀਲਿੰਗ ਟੂਵਰਡ ਹਿਮ ਹੈਡ ਅੰਡਰਗੋਨ ਅ ਟੋਟਲ ਚੇਂਜ। ਹੁਣ ਉਹ ਵੀ ਦਿਖਾ ਦਿੰਦੀ ਹੈ ਕਿ ਕਿਸ ਤਰ੍ਹਾਂ ਜਿਹੜੀ ਉਹਦੀ ਫੀਲਿੰਗਸ ਨੇ ਹੁਣ ਟੋਟਲੀ ਚੇਂਜ ਹੋ ਚੁੱਕੀਆਂ ਨੇ ਡਾਰਸੀ ਨੂੰ ਲੈ ਕੇ। ਸ਼ੀ ਵਾਜ਼ ਫਰੀ ਫਰੋਮ ਐਨੀ ਪ੍ਰੈਜੁਡਿਸ ਅਗੇਂਸਟ ਹਿਮ। ਹੁਣ ਉਹਦੇ ਦਿਲ ਦੇ ਵਿੱਚ ਡਾਰਸੀ ਦੇ ਲਈ ਕੋਈ ਵੀ ਪ੍ਰੈਜੁਡਿਸ ਨਹੀਂ ਹੈਗੀ। ਡਾਰਸੀ ਵਾਜ਼ ਕੁਇਕ ਟੂ ਮੇਕ ਦਾ ਮੈਰਿਜ ਪ੍ਰਪੋਜ਼ਲ। ਤਾਂ ਡਾਰਸੀ ਵੀ ਬਹੁਤ ਜਲਦੀ ਉਹਨੂੰ ਮੈਰਿਜ ਲਈ ਪ੍ਰਪੋਜ਼ ਕਰ ਦਿੰਦਾ ਹੈ। ਐਂਡ ਟੂ ਬੀਕੇਮ ਅਰਡੈਂਟ ਲਵਰ ਫਰੋਮ ਦੈਟ ਮੂਮੈਂਟ ਟੂਵਰਡ, ਔਰ ਦੋਨੋਂ ਉਸ ਟਾਈਮ ਤੋਂ ਬਾਅਦ ਟਰੂ ਲਵਰਸ ਬਣ ਜਾਂਦੇ ਹੈ। ਡਾਰਸੀ ਵਾਜ਼ ਚਾਰਮਡ ਬਾਏ ਦਾ ਲਿਵਲੀਨੈਸ ਆਫ ਅਲੀਜ਼ਾਬੈਥਸ ਮਾਇੰਡ, ਕਿਉਂਕਿ ਡਾਰਸੀ ਵੀ ਅਲੀਜ਼ਾਬੈਥ ਦੇ ਮਾਇੰਡ ਦੀ ਜਿਹੜੀ ਜਿੰਦਾ ਦਿਲੀ ਹੈ, ਜਿਸਦੀ ਨੇਚਰ ਹੈ, ਜੋ ਉਹਦੇ ਮੈਨਰਸ ਨੇ, ਉਹਨਾਂ ਵੱਲ ਅਟਰੈਕਟ ਹੋ ਜਾਂਦਾ ਹੈ। ਹਾਰਟ ਸਰਚਿੰਗ ਐਂਡ ਇੰਟਰਸਪੈਕਸ਼ਨ ਔਨ ਦਾ ਪਾਰਟ ਆਫ ਡਾਰਸੀ ਹੈਡ ਲੈਡ ਹਿਮ ਟੂ ਅਡੋਪਟ ਦਾ ਹਿਜ਼ ਬ੍ਰਾਈਟ, ਦਸ ਦਾ ਟੂ ਬਿਕੇਮ ਟੂਗੈਦਰ। ਔਰ ਇੱਥੇ ਜਿਹੜਾ ਮੇਜਰ ਰੋਲ ਆ ਉਹ ਡਾਰਸੀ ਵੱਲੋਂ ਵੀ ਅਦਾ ਕੀਤਾ ਜਾਂਦਾ ਹੈ ਆਪਣੇ ਆਪ ਨੂੰ ਚੇਂਜ ਕਰਨ ਦੇ ਲਈ। ਉਹ ਆਪਣੀ ਇੰਟਰਸਪੈਕਸ਼ਨ ਕਰਦਾ, ਇੰਟਰਸਪੈਕਸ਼ਨ ਹੁੰਦੀ ਹੈ ਆਪਣੇ ਆਪ ਨੂੰ ਅੰਦਰੋਂ ਸੋਚਣਾ, ਆਪਣੇ ਆਪ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਨਾ, ਆਪਣੀਆਂ ਗਲਤੀਆਂ ਨੂੰ ਰਿਲਾਈਜ਼ ਕਰਨਾ, ਆਪਣੀਆਂ ਐਕਸ਼ਨਸ ਨੂੰ ਹਮੇਸ਼ਾ ਸੋਚਦੇ ਰਹਿਣਾ ਕਿ ਇਹ ਕੁਝ ਗਲਤ ਹੈ ਜਾਂ ਠੀਕ ਹੈ। ਤਾਂ ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਡਾਰਸੀ ਦੇ ਬਿਹੇਵੀਅਰ ਵਿੱਚ ਜਿਹੜੀਆਂ ਚੇਂਜਿਸ ਨੇਗੀਆਂ, ਉਸਦੇ ਪ੍ਰਾਈਡ ਨੂੰ ਖਤਮ ਕਰ ਦਿੰਦੀਆਂ ਨੇਗੀਆਂ। ਔਰ ਇਸ ਤਰ੍ਹਾਂ ਜਿਹੜੇ ਡਾਰਸੀ ਔਰ ਅਲੀਜ਼ਾਬੈਥ ਨੇ ਦੋਨੋਂ ਇਕੱਠੇ ਹੋ ਜਾਂਦੇ ਔਰ ਦੋਨਾਂ ਦੀ ਫਾਈਨਲੀ ਮੈਰਿਜ ਹੋ ਜਾਂਦੀ ਹੈ। ਥੈਂਕ ਯੂ।